स्वागत है किसान वीरो तुहाडा यूट्यूब चैनल सिदक डेयरी फार्मिंग दे विच। किसान वीरो अज जिहड़ी वीडियो तुहाडे लई बना रहे हैं ये बहुत ज़्यादा खास है। खास इसलिए दोस्तों क्योंकि पंजाब दे विच भी हुण जिहड़ा पशु पालन है वो नवीं जिहड़ियां बुलंदियां नवीं तरक्कियां नूं छोह रहा है। पहलां वालियां दोस्तों मझां नहीं रहियां ते पहलां वाली सांभ संभाल भी नहीं रही। अज दे टाइम च दोस्तों जिहड़ियां मझां ये आपां पहलां भी कई वीडियो च गल की है जिहड़े पशु है वो बहुते वीरां दा नाम बना आंदे है जिहड़ा पैसा उहदे नाल जां जमीनां नाल कई वीरां नाम नहीं बनता पर जे चंगा पशु एक भी घर दे विच आ जाए तो उहदे नाल एरिए दे विच दोस्तों ना उस इंसान का बोलन लग जांदा है। अज की वीडियो दोस्तों पिंड कखां वाली तहसील इहनू मलोट पैंदी है ब्लाक लंबी ते जिला श्री मुक्तसर साहब आ। इस पिंड दे विच बाई जी होरां नूं पशु पालन नाल बहुत ज़्यादा शौक है। पशु दोस्तों जिहड़े तुसीं स्क्रीन ते देख रहे हैं सिलेक्टेड है सारे चंगे सीमन दे है ते अज की वीडियो दोस्तों जिहड़ी इह फुलकारी दे थल्ले जिहड़ी मझ है इस दी है दूजे सूहे सूणा डिटेल इहदे मालक कोलों पुछांगे ते खास ये दोस्तों ये 7 लाख रुपए दे विच वेख के माछीवाड़ा साहब नूं गई है। 7 लाख की दोस्तों मेरे ख्याल च कोई टामी मझ हो सकता कोई विकी हो नहीं ये पंजाब दे विचों रिकॉर्ड है। बेशक पंजाब दे विच 51 लाख की मझ भी खरीद के आई है पर वेचण वाले पक्ष तो दोस्तों ये पंजाब दे विचों ही ते पंजाब दे विच ही रही है 7 लाख रुपए च विकी है। सारी गलबात बाई जी होरां नाल करांगे। वीडियो दे विच दोस्तों इस एरिए दे जिहड़े ऑफिसर साहिबान है जिवें परशोत्तम मांझी जी जिहड़े SDO है नाल जसवीर सिंह जी जिहड़े ADO है ते नाल डॉक्टर मदन मोल वह भी इस वीडियो दे विच तुहानूं उहनां नाल कोशिश करांगे कोई एक एक मिनट गलबात भी करांगे ते इस मझ बारे उहनां तों पुछांगे जां इस एरिए दे विच जो पशु पालन का काम चलता है उहदे बारे थोड़ी बहुत गलबात करांगे। सो दोस्तों ये वीडियो खास है ये थोनों जिमें असी गल करते जावे नाल थोनों मझ जी जी झोटी वेख के गई है ये वीडियो भी थोड़ा कवर करके दिखावे। सो दोस्तों वीडियो शुरू करते हैं यू एंड तक जरूर देखियो गलों बात सारे आप इतने जिन्हें पतवंते सज्जन पहुँचे है वो तुम वीडियो देख लेना इस एरिए इस एरिए जोड़े ऑफिसर साहबान सारे इतने आए हुए हैं इन्हों भी आप कोशिश करा बच्चों कुछ गलों बात कर। ਬਾਈ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਦੱਸੀ ਵੀਰੇ ਆਪਣਾ? ਮੇਰਾ ਨਾਮ ਗੁਰਮੀਤ ਸਿੰਘ ਜੀ। ਗੁਰਮੀਤ ਸਿੰਘ। ਪਸ਼ੂ ਤਾਂ ਫਿਰ ਬਾਈ ਪੁਰਾਣੇ ਹੀ ਰੱਖਦੇ ਆ? ਹਾਂਜੀ ਬਾਈ ਜੀ। ਤੇ ਇਹ ਜਿਹੜਾ ਪਸ਼ੂ ਪਾਲਣ ਨਾਲ ਸ਼ੌਂਕ ਬਣਿਆ ਵੀਰੇ ਚੰਗੀ ਨਸਲ ਦੀਆਂ ਮੱਝਾਂ ਰੱਖਣ ਦਾ, ਹਾਂਜੀ, ਇਹ ਕਦੋਂ ਕਦਾ ਬਣਿਆ? ਇਹ ਜੀ 10 ਸਾਲ ਹੋ ਗਏ ਸਾਨੂੰ ਇਸ ਬਰੀਡ ਦੇ ਵਿੱਚ ਪਿਆ ਹੁਣ ਮੂਰਾ ਦੇ ਵਿੱਚ। ਠੀਕ ਹੈ। ਹਾਂਜੀ 10 ਸਾਲ ਪਿਛਲਿਆਂ ਤੋਂ ਅਸੀਂ ਇਹ ਕੰਮ ਕਰ ਰਹੇ ਹਾਂ। 10 ਸਾਲਾਂ ਤੋਂ? ਹਾਂਜੀ। ਠੀਕ ਹੈ। ਤੇ ਉਦੋਂ ਤੋਂ ਜਿਹੜਾ ਫਿਰ ਗਾਂ ਸੀਮਨ ਸਿਲੈਕਟਡ ਸੀਮਨ ਭਰਾਉਂਦੇ ਆਉਣੇ? ਹਾਂਜੀ ਹਾਂਜੀ ਬਿਲਕੁਲ ਜੀ। ਠੀਕ ਹੈ। ਥੋੜੀ ਜੀ ਜਾਣਕਾਰੀ ਇਸ ਝੋਟੀ ਬਾਰੇ ਦੇ ਦਈਏ ਨੇ ਕਿੰਨਵੇਂ ਸੂਹੇ ਸੂਣਾ? ਇਹਨੇ ਬਾਈ ਜੀ ਦੂਜਾ ਸੂਹਾ ਹੁਣ ਸੂਣਾ ਜੀ। ਠੀਕ ਹੈ। ਹਾਂਜੀ 1 ਮਹੀਨਾ ਰਹਿ ਗਿਆ ਜੀ ਇਹਦੇ ਡਿਲੀਵਰੀ ਦੇ ਵਿੱਚ। ਠੀਕ ਹੈ। ਹਾਂਜੀ ਪਹਿਲੇ ਸੂਹੇ ਦਾ ਕੀ ਰਿਕਾਰਡ ਰਿਹਾ ਇਹਦਾ? ਇਹਦਾ 19+ ਹੈ ਜੀ। 19+ ਪਹਿਲੇ ਸੂਹੇ ਦੇ ਵਿੱਚ ਦਿੱਤਾ ਹੈ ਤੇ ਹੁਣੇ ਫਿਰ 7 ਲੱਖ ਦੀ ਸੇਲ ਹੋਈ? ਹਾਂਜੀ ਬਾਈ ਜੀ। ਠੀਕ ਹੈ। ਤੇ ਇਦੋਂ ਅੱਗੇ ਜਿਹੜੇ ਟੀਕੇ ਬਾਈ ਜੀ ਜਿਹੜੀਆਂ ਇਹਨਾਂ ਮੱਝਾਂ ਦੇ ਭਰਾ ਰਹੇ ਆ ਉਹ ਵੀ ਸਾਰੇ ਇਸੇ ਤਰ੍ਹਾਂ ਫਿਰ ਸਿਲੈਕਟਡ ਹੀ ਭਰਾ ਰਹੇ ਆ? ਹਾਂਜੀ ਹਾਂਜੀ ਬਿਲਕੁਲ ਜੀ। ਤੇ ਇਹਦੀ ਜਿਹੜੀ ਮਾਂ ਉਹ ਨਾਲ ਖੜੀ ਹੈ ਜੀ ਸਾਹਮਣੇ, ਅੱਜ ਹੀ ਡਿਲੀਵਰੀ ਹੋਈ ਹੈ ਜੀ ਉਸ ਮੱਝ ਦੀ। ਠੀਕ ਹੈ। ਹਾਂਜੀ ਮੇਲ ਕਾਫ ਦਿੱਤਾ ਜੀ ਉਸ? ਮੇਲ ਕਾਫ ਦਿੱਤਾ। ਹਾਂਜੀ। ਤੇ ਇਹਦੀ ਮਾਂ ਥੱਲੇ ਦੁੱਧ ਕਿੰਨਾ? ਉਹਦਾ 27+ ਹੈ ਜੀ, 27.5। ਹਾਂਜੀ 27+। ਹਾਂਜੀ। ਤੇ ਆਪਾਂ ਕਿਸੇ ਮੇਲਿਆਂ ਦਾ ਸ਼ੌਂਕ ਨਹੀਂ ਰੱਖਦੇ, ਮੇਲਿਆਂ ਤੇ ਜਾਂਦੇ ਕਿ ਨਹੀਂ? ਨਹੀਂ ਬਾਈ ਜੀ ਜਾਈਦਾ ਜ਼ਰੂਰ ਆ ਪਰ ਪਸ਼ੂ ਲੈ ਕੇ ਨਹੀਂ ਗਏ ਜੀ ਅਸੀਂ। ਪਸ਼ੂ ਘਰੇ ਹੀ ਰੱਖਦੇ ਹਾਂ? ਘਰੇ ਰੱਖਦੇ ਹਾਂ। ਠੀਕ ਠੀਕ ਹੈ। ਦੋਸਤੋ ਸ਼ੌਂਕ ਜਿਹੜਾ ਹੋਵੇ ਤੇ ਨਾਲ ਜੇ ਬੰਦਾ ਸ਼ੌਂਕ ਨੂੰ ਆਪਦੇ ਨੂੰ ਆਪਦੇ ਕਾਰੋਬਾਰ ਦੇ ਵਿੱਚ ਰੁਜ਼ਗਾਰ 'ਚ ਬਦਲ ਲਏ ਤਾਂ ਦੋਨੇ ਚੀਜ਼ਾਂ ਦੋਸਤੋ ਰਲ ਕੇ ਜਿਹੜਾ ਉਹ ਅੱਗੇ ਨਾਮ ਵਧਾ ਦਿੰਦੀਆਂ। ਜੇ ਆਪਾਂ ਨੂੰ ਇਕੱਲਾ ਸ਼ੌਂਕ ਹੈ ਪਰ ਆਪਾਂ ਪਸ਼ੂਆਂ ਵਾਲੇ ਪਾਸੇ ਧਿਆਨ ਨਹੀਂ ਦਿੰਦੇ, ਸੰਭਾਲਦੇ ਨਹੀਂ, ਫਿਰ ਵੀ ਗੱਲ ਨਹੀਂ ਬਣਦੀ। ਅਤੇ ਦੂਜੀ ਗੱਲ ਦੋਸਤੋ ਇਹ ਹੈ ਵੀ ਜੇ ਆਪਾਂ ਨੂੰ ਸ਼ੌਂਕ ਹੈ ਨਹੀਂ ਘਰੇ ਪਸ਼ੂ ਰੱਖੇ ਤਾਂ ਵੀ ਦੋਸਤੋ ਉਹਦੀ ਗੱਲ ਨਹੀਂ ਬਣਦੀ। ਸੋ ਇਹਦੇ ਬਾਰੇ ਆਪਾਂ ਅੱਗੇ ਜਿਹੜੇ ਇੱਥੇ ਪਤਵੰਤੇ ਸੱਜਣ ਪਹੁੰਚੇ ਉਹਨਾਂ ਬਾਰੇ ਵੀ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੀ ਸਰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਰ ਆਪਣਾ ਨਾਮ ਦੱਸ ਦਿਓ ਜੀ ਪਹਿਲਾਂ। ਇਹ ਜਸਵੀਰ ਸਿੰਘ, ਖੇਤੀਬਾੜੀ ਵਿਭਾਗ ਸਫਰ ਫੀਡ ਐਂਡ ਫਾਡਰ ਮੁਕਤਸਰ। ਠੀਕ ਹੈ ਸਰ। ਅਤੇ ਸਰ ਤੁਸੀਂ ਇੱਥੇ ਪਹੁੰਚੇ ਹੋ ਇਸ ਮੌਕੇ ਦੇ, ਤੁਸੀਂ ਗਵਾਹ ਹੋ ਇਸ ਏਰੀਏ ਦੇ ਵਿੱਚੋਂ ਮੇਰੇ ਖਿਆਲ 'ਚ ਜਾਂ ਕਹਿ ਲਓ ਵੀ ਪੂਰੇ ਪੰਜਾਬ 'ਚੋਂ ਵੀ ਗਿਣਤੀ ਦੀਆਂ ਮੱਝਾਂ 'ਚ ਆਉਂਦੀ ਹੋ 7 ਲੱਖ ਦੀ ਮੱਝ ਵਿਕਣਾ, ਹੈ ਨਾ? ਹਾਂਜੀ ਬਿਲਕੁਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਗੁਰਸਾਹਿਬ ਸਿੰਘ ਅਤੇ ਇਹਨਾਂ ਦੇ ਪਰਿਵਾਰ ਨੂੰ ਵਧਾਈ ਦਿੰਦਾ ਕਿ ਉਹ ਇਸ ਮੁਕਾਮ 'ਤੇ ਪਹੁੰਚੇ ਹੈ। ਹਾਂਜੀ। ਬੜੀ ਮਿਹਨਤ ਕੀਤੀ ਹੈ ਇਹਨਾਂ ਨੇ ਔਰ ਇਹ ਮਹਿਕਮੇ ਨਾਲ ਜੁੜੇ ਹੋਏ ਤਕਰੀਬਨ 18-20 ਸਾਲ ਹੋ ਗਏ ਸਾਡੇ ਮਹਿਕਮੇ ਤੋਂ ਦਿਸ਼ਾ ਨਿਰਦੇਸ਼ ਲੈਂਦੇ ਹੋਏ। ਠੀਕ ਹੈ। ਪਹਿਲਾਂ ਨੇ ਗਾਵਾਂ ਦਾ ਬਰੀਡਿੰਗ ਦਾ ਕੰਮ ਕੀਤਾ ਸੀ ਔਰ ਪਿਛਲੇ 10 ਸਾਲਾਂ ਦੇ ਮੱਝਾਂ ਦੀ ਬਰੀਡਿੰਗ ਦਾ ਕੰਮ ਹੀ ਸ਼ੁਰੂ ਕਰਨ ਲੱਗ ਗਿਆ। ਠੀਕ ਹੈ। ਚੰਗੀ ਨਸਲ ਦੇ ਪਸ਼ੂ ਲੈਣੇ, ਚੰਗੇ ਟੀਕੇ ਲਵਾਉਣੇ, ਉਹਨਾਂ ਦਾ ਸਹੀ ਰੱਖ ਰਖਾਵ ਕਰਨਾ ਔਰ ਉਹਨਾਂ ਦੀ ਖੁਰਾਕ ਜਿਹੜੀ ਆ ਚਾਰਾ
ਫੀਡ ਜਾਂ ਅਚਾਰ ਵਗੈਰਾ ਇਹ ਮਹਿਕਮੇ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪਾ ਰਹੇ ਆ ਅਤੇ ਅੱਜ ਉਸੇ ਦੀ ਮਿਹਨਤ ਸਦਕਾ ਹੀ ਇਹ ਅੱਜ ਇਸ 'ਤੇ ਪਹੁੰਚੇ ਆ ਵੀ ਸਾਰੇ ਇਲਾਕੇ 'ਚੋਂ ਇਹਨਾਂ ਦੀ ਜਿਹੜੀ ਮੱਝ ਆ ਵੀ ਮੈਂ ਮੰਨ ਰਿਹਾ ਵੀ 7 ਲੱਖ ਦੇ ਕਰੀਬ 7,10,000 ਦੀ ਜਿਹੜੀ ਮੱਝ ਦਾ ਜਿਹੜਾ ਕੀਮਤ ਮਿਲਿਆ ਇਹਨਾਂ ਨੂੰ। ਠੀਕ ਹੈ, ਅਤੇ ਸਰ ਇਹਦੇ ਨਾਲ ਤੁਹਾਨੂੰ ਲੱਗਦਾ ਆਪਣੇ ਏਰੀਏ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਆ ਉਹਨਾਂ ਨੂੰ ਕੁਛ ਹੌਂਸਲਾ ਮਿਲੂਗਾ ਵੀ ਆਪਾਂ ਪਸ਼ੂ ਸਾਂਭੀਏ, ਹੈ ਨਾ? ਬਿਲਕੁਲ ਜੀ, ਕਿਉਂਕਿ ਖੇਤੀ ਦੇ ਨਾਲ ਬਹੁਤ ਢੁਕਵਾਂ ਇਹ ਪਸ਼ੂ ਪਾਲਣ ਦਾ ਧੰਦਾ ਆਪਣਾ ਪਿਤਾ ਪੁਰਖੀ ਧੰਦਾ, ਲੋੜ ਹੈ ਇਹਨੂੰ ਵਿਗਿਆਨਿਕ ਲੀਹਾਂ 'ਤੇ ਲਿਆਉਣ ਦੀ। ਔਰ ਆਸ ਪਾਸ ਦੇ ਜੋ ਵੀ ਸਾਡੇ ਨੌਜਵਾਨ ਵੀਰ ਆ ਹੋਰ ਖੇਤੀ ਵੀ ਕਰਦੇ ਆ ਜਾਂ ਪਸ਼ੂ ਰੱਖੇ ਹੋਏ ਆ, ਉਹ ਇਹਨਾਂ ਤੋਂ ਸੇਧ ਲੈ ਕੇ ਹੋਰ ਨਸਲ ਸੁਧਾਰ ਦਾ ਕੰਮ ਕਰਕੇ ਅਤੇ ਅੱਛੀ ਖੁਰਾਕ ਪਾ ਕੇ ਚੰਗੀ ਸੰਭਾਲ ਕਰਕੇ ਉਹ ਇਸ ਮੁਕਾਮ 'ਤੇ ਪਹੁੰਚ ਸਕਦੇ ਆ ਔਰ ਅੱਛਾ ਰੁਜ਼ਗਾਰ ਵੀ ਆਪਣਾ ਘਰ ਦਾ ਗੁਜ਼ਾਰਾ ਵੀ ਚਲਾ ਸਕਦੇ ਆ। ਸਹੀ ਹੈ ਸਰ। ਦੋਸਤੋ, ਇਸ ਮੱਝ ਬਾਰੇ ਜਿਹੜਾ ਤੁਹਾਨੂੰ ਇਹ ਦੱਸ ਦਿੰਦਾ ਵੀ ਇਹਦਾ ਜਿਹੜਾ ਜਿਨ੍ਹਾਂ ਨੇ ਖਰੀਦੀ ਹੈ ਬਾਈ ਜੋਰੀ ਉਹ ਵੀ ਇੱਥੇ ਪਹੁੰਚੇ ਹੋਏ ਆ, ਇਹਦਾ ਚੈੱਕ ਜਿਹੜਾ ਤੁਹਾਡੇ ਸਾਹਮਣੇ ਦੋਸਤੋ ਕੈਮਰੇ ਦੇ ਦਿੱਤਾ ਜਾਣਾ ਬਾਈ ਜੀ ਹੋਰਾਂ ਨੂੰ, ਚੈੱਕ ਬਿਲਕੁਲ ਨਾਲ ਹੈ, ਤੁਸੀਂ ਹੋ ਜਾਓ ਸਰ ਇੱਧਰ ਨਾਲ ਆ ਜਾਓ ਜੀ। ਦੋਸਤੋ, ਇਹ ਜਿਹੜੀਆਂ ਤਸਵੀਰਾਂ ਹੁੰਦੀਆਂ ਇਹ ਯਾਦਗਾਰਾਂ ਬਣ ਜਾਂਦੀਆਂ ਸਾਰੀ ਉਮਰ ਲਈ, ਇਹ ਯਾਦਾਂ ਬਣ ਜਾਂਦੀਆਂ ਕਿਉਂਕਿ ਅਜਿਹੇ ਮੌਕੇ ਵਾਰ ਵਾਰ ਆਉਂਦੇ ਨੇਗੇ। ਦੋਸਤੋ, ਪਸ਼ੂ ਪਾਲਣ ਦੇ ਵਿੱਚ ਇਹ ਵੱਡੀਆਂ ਪ੍ਰਾਪਤੀਆਂ। ਸੋ ਚੈੱਕ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਹੈ, 7 ਲੱਖ ਰੁਪਈਏ ਦਾ ਚੈੱਕ ਹੈ ਦੋਸਤੋ। 7 ਲੱਖ ਦੇ ਵਿੱਚ ਇਹ ਝੋਟੀ ਜਿਹੜੀ ਸੇਲ ਹੋ ਕੇ ਮਾਛੀਵਾੜਾ ਸਾਹਿਬ ਨੂੰ ਗਈ ਹੈ। ਧੰਨਵਾਦ ਜੀ ਤੁਹਾਡਾ। ਸੋ ਦੋਸਤੋ, ਮੈਂ ਪਹਿਲਾਂ ਵੀ ਜਿਵੇਂ ਗੱਲ ਕਰਦਾ ਸੀ ਵੀ ਜੇ ਤੁਹਾਨੂੰ ਸ਼ੌਂਕ ਹੈ ਅਤੇ ਨਾਲ ਜੇ ਤੁਸੀਂ ਨਸਲਾਂ ਪਾਲਣ ਲੱਗ ਜਾਓਗੇ ਤਾਂ ਇਹ ਕਿੱਤਾ ਜਿਹੜਾ ਜਾਂ ਇਹ ਕੋਈ ਘਾਟੇ ਦਾ ਸੌਦਾ ਨਹੀਂ ਹੈਗਾ ਦੋਸਤੋ। ਬਾਕੀ ਹਰੇਕ ਕਾਰੋਬਾਰ ਦੇ ਵਿੱਚ ਦੋਸਤੋ ਤੁਸੀਂ ਦੁਨੀਆ ਦੇ ਜਿੰਨੇ ਵੀ ਕਾਰੋਬਾਰ ਲੈ ਲਓਗੇ ਉਹਦੇ 'ਚ ਤੁਹਾਨੂੰ ਬਹੁਤ ਬੰਦੇ ਫੇਲ ਵੀ ਮਿਲਣਗੇ ਅਤੇ ਕਾਮਯਾਬ ਵੀ ਬਹੁਤ ਹੁੰਦੇ ਆ। ਕਦੇ ਵੀ ਕੋਈ ਕਿੱਤਾ ਜਾਂ ਕੋਈ ਕਾਰੋਬਾਰ ਫੇਲ ਨਹੀਂ ਹੋਇਆ ਕਰਦਾ, ਉਹਦੇ ਵਿੱਚ ਜਿਹੜੇ ਇਨਸਾਨ ਆਉਂਦੇ ਆ ਬੰਦੇ ਆਉਂਦੇ ਉਹ ਫੇਲ ਹੋ ਜਾਂਦੇ ਆ। ਕਾਰਨ ਇਹ ਹੁੰਦਾ ਵੀ ਕੁਛ ਕੁ ਵੀਰ ਬਿਨਾਂ ਸ਼ੌਂਕ ਤੋਂ ਦੇਖੋ ਦੇਖੀ ਅਤੇ ਕੁਛ ਕੁ ਜਿਹੜਾ ਉਦੋਂ ਬਾਅਦ ਜੋ ਕੰਮ ਸ਼ੁਰੂ ਕਰ ਲੈਂਦੇ ਫਿਰ ਇੰਟਰਸਟ ਖਤਮ ਕਰ ਜਾਂਦੇ ਆ। ਸੋ ਕਾਰੋਬਾਰ ਹਰੇਕ ਕਾਮਯਾਬ ਹੈ, ਉਹਦੇ 'ਚੋਂ ਬੰਦੇ ਹੀ ਫੇਲ ਹੁੰਦੇ ਆ। ਕਦੇ ਵੀ ਜਿਹੜਾ ਕੰਮ ਤੁਸੀਂ ਚੁਣਨਾ ਦੋਸਤੋ ਸ਼ੌਂਕ ਨਾਲ ਚੁਣੋ ਅਤੇ ਸ਼ੌਂਕ ਦੇ ਨਾਲ ਨਾਲ ਤੁਹਾਨੂੰ ਉਸ ਕਿੱਤੇ ਬਾਰੇ ਜਾਣਕਾਰੀ ਵੀ ਹੋਣੀ ਜ਼ਰੂਰੀ ਹੈ। ਸੋ ਇਹ ਮੱਝ ਦੋਸਤੋ 7 ਲੱਖ ਰੁਪਏ 'ਚ ਵਿਕ ਕੇ ਜਾ ਰਹੀ ਹੈ। ਦੋਸਤੋ, ਸਕਰੀਨ 'ਤੇ ਜਿਹੜੇ ਤੁਸੀਂ ਡਾਕਟਰ ਸਾਹਿਬ ਜਿਹੜੇ ਸਨਮਾਨਿਤ ਕਰ ਰਹੇ ਹੈ ਉਹ ਇਸ ਏਰੀਏ ਦੇ ਵਿੱਚੋਂ ਵੈਟਨਰੀ ਅਫੀਸਰ ਰਿਟਾਇਰਡ ਹੈ ਅਤੇ ਬਾਈ ਸਾਹਿਬ ਸਿੰਘ ਜਿਹੜੇ ਇਸ ਏਰੀਏ ਦੇ ਵਿੱਚ AI ਵਰਕਿੰਗ ਦੇ ਤੌਰ 'ਤੇ ਕੰਮ ਕਰਦੇ ਆ, ਇਹਨਾਂ ਕੋਲੋਂ ਮੱਝ ਦੋਸਤੋ ਵਿਕ ਕੇ ਗਈ ਹੈ, ਸਨਮਾਨਿਤ ਕਰ ਰਹੇ। ਬਾਕੀ ਇਹਨਾਂ ਨਾਲ ਦੋਸਤੋ ਗੱਲਬਾਤ ਵੀ ਆਪਾਂ ਕਰਾਂਗੇ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਤੁਹਾਡੇ ਜਿਹੜੇ ਸ਼ਾਗਿਰਦ ਆ ਇਹ ਬਾਈ ਜੀ ਸਾਹਿਬ ਸਿੰਘ ਜੀ ਜਿਨ੍ਹਾਂ ਨੇ 7 ਲੱਖ ਦੀ ਮੱਝ ਵੇਚੀ ਹੈ ਨਾ, ਪਹਿਲਾਂ ਥੋੜ੍ਹਾ ਜਿਹਾ ਆਪਣੇ ਬਾਰੇ ਦੱਸ ਦਿਓ ਸਰ ਤੁਸੀਂ। ਮੈਂ ਡਾਕਟਰ ਮਦਨ ਮੋਹਨ, ਬਤੌਰ ਵੈਟਨਰੀ ਅਫਸਰ ਇਸ ਏਰੀਏ 'ਚ ਮੈਂ 24 ਸਾਲ ਸਰਵਿਸ ਕੀਤੀ ਹੈ, 8 ਸਾਲ ਮੈਨੂੰ ਰਿਟਾਇਰ ਨੂੰ ਹੋ ਗਏ। ਠੀਕ ਹੈ ਜੀ। 32 ਸਾਲ ਤੋਂ ਮੈਂ ਇਸ ਏਰੀਏ 'ਚ ਕੰਮ ਕਰ ਰਿਹਾ। ਠੀਕ ਹੈ ਸਰ। ਮੈਂ ਪਹਿਲਾਂ ਤਾਂ ਇਹ ਦੱਸਣਾ ਚਾਹੁੰਦਾ ਹਾਂ ਵੀ ਜਦੋਂ ਤੋਂ ਪਸ਼ੂ ਮੇਲੇ ਲੱਗਣ ਲੱਗੇ ਲੋਕਾਂ 'ਚ ਅਵੇਅਰਨੈਸ ਆਈ ਅਤੇ ਲੋਕਾਂ 'ਚ ਬਰੀਡ ਦੇ ਪ੍ਰਤੀ ਜਾਂ ਚੰਗੇ ਪਸ਼ੂ ਸੰਬੰਧ ਦੇ ਪ੍ਰਤੀ ਜਾਗਰੂਕਤਾ ਆਈ, ਫਿਰ ਇਸ ਲੜਕੇ ਨੇ ਮੇਰੇ ਤੋਂ AI ਟ੍ਰੇਨਿੰਗ ਲਈ ਸੀਗੀ ਓਫੀਸ਼ਲੀ 10 ਸਾਲ ਪਹਿਲਾਂ। ਠੀਕ ਹੈ। ਅਸੀਂ ਅਬਲ ਖੁਰਾਨੇ ਕਲਾਸਾਂ ਚੱਲਦੀਆਂ ਸੀ ਅਤੇ ਆਈ ਵਾਸ ਮੈਂ ਟ੍ਰੇਨਿੰਗ ਇੰਪਾਰਟ ਕੀਤੀ ਸੀ ਸਾਰੀ ਕਲਾਸ ਨੂੰ। ਠੀਕ ਹੈ। ਤਾਂ ਉਸ ਤੋਂ ਪਿੱਛੋਂ ਮੈਂ ਦੇਖਿਆ ਕਿ ਸਾਰਿਆਂ ਤੋਂ ਜ਼ਿਆਦਾ ਸ਼ੌਕ ਇਸ ਲੜਕੇ ਨੂੰ ਸੀ ਅਤੇ ਲੜਕਾ ਉਦੋਂ ਤੋਂ ਮੇਰੇ ਨਾਲ ਵੀ ਜੁੜਿਆ ਹੋਇਆ ਅਤੇ ਪਸ਼ੂ ਪਾਲਣ ਨਾਲ ਤਾਂ ਜੋੜੀ ਪਹਿਲਾਂ ਤੋਂ ਹੀ ਜੁੜੇ ਹੋਏ ਸੀ ਤਾਂ 10 ਪਹਿਲਾਂ ਗਾਵਾਂ ਦਾ ਕਰਦੇ ਸੀ ਅਤੇ 10 ਸਾਲਾਂ ਤੋਂ ਮੱਝਾਂ ਦਾ ਵੀ ਹੋਇਆ ਤਾਂ ਵਧੀਆ ਨਸਲ ਦੇ ਟੀਕੇ ਵਧੀਆ ਨਸਲ ਦੀਆਂ ਕੱਟੀਆਂ ਝੋਟੀਆਂ ਪਾਲਣੀਆਂ ਅਤੇ ਇਸ ਇਲਾਕੇ ਦੇ ਵਿੱਚ ਮੇਰਾ ਖਿਆਲ ਇਸ ਨੇ ਸਾਰਿਆਂ ਤੋਂ ਅੱਗੇ ਸਿਰ ਕੱਢਿਆ ਆਪਣਾ। ਮੈਨੂੰ ਬਹੁਤ ਮਾਣ ਹੈ ਇਸ ਸਾਲ ਦੇ ਸਟੂਡੈਂਟ 'ਤੇ ਵੀ। ਬਿਲਕੁਲ ਸਰ, ਤੁਹਾਡਾ ਕਾਫੀ ਲੰਬਾ ਤਜਰਬਾ ਹੈ, ਤੁਹਾਨੂੰ ਮਤਲਬ ਕਿੱਦਾਂ ਲੱਗਦਾ ਵੀ ਇਸ ਏਰੀਏ ਦੇ ਵਿੱਚ ਪਸ਼ੂ ਪਾਲਣ ਪ੍ਰਤੀ ਜਿਹੜਾ ਹੁਣ ਰੁਝਾਨ ਵੱਧ ਰਿਹਾ, ਇੱਧਰ ਨੂੰ ਨਵੇਂ ਮੁੰਡੇ ਆ ਰਹੇ ਆ ਤੁਹਾਡੇ ਖਿਆਲ 'ਚ? ਹਾਂ ਬਿਲਕੁਲ ਜੀ, ਮਤਲਬ ਰੁਝਾਨ ਵੱਧ ਰਿਹਾ ਔਰ ਦੇਖ ਕੇ ਜਿਹਨੂੰ ਕਹਿੰਦੇ ਆ ਨਾ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਪਕੜਦਾ। ਸਹੀ ਹੈ ਜੀ। ਤੇ ਹੁਣ ਅੱਜ ਦੀ ਜਿਹੜੀ ਇਵੈਂਟ ਆਪਾਂ ਦੇਖ ਰਹੇ ਹਾਂ ਇਹਦੇ ਨਾਲ ਇਸ ਇਲਾਕੇ ਦੇ ਵਿੱਚ ਹੋਰ ਵੀ ਨੌਜਵਾਨਾਂ ਨੂੰ ਬਹੁਤ ਉਤਸ਼ਾਹ ਮਿਲੂਗਾ ਕਰਨ ਦੀ ਜਿਹੜੀ ਹੈ ਤਮੰਨਾ ਪੈਦਾ ਹੋਊਗੀ। ਸਹੀ ਹੈ। ਇਹ ਇਸ ਇਲਾਕੇ ਲਈ ਬਹੁਤ ਚੰਗੀ ਗੱਲ ਹੋਈ ਹੈ ਤੇ ਉਮੀਦ ਹੈ ਵੀ ਇਸ ਇਲਾਕੇ ਦੇ ਵਿੱਚ ਜਿਹੜੀ ਹੈ ਪਸ਼ੂ ਪਾਲਣ ਦਾ ਸ਼ੌਕ ਜਿਹੜਾ ਹੈ ਹੋਰ ਪਕੜੇਗਾ। ਬਿਲਕੁਲ ਜੀ, ਅੱਗੇ ਜਾਊਗਾ, ਅੱਗੇ ਜਾਏਗਾ ਇਲਾਕੇ ਦੇ ਵਿੱਚ ਇਸ ਨਾਲ। ਠੀਕ ਹੈ। ਜਿਹਨੂੰ ਕਹਿ ਲਓ ਰੋਜ਼ਗਾਰ ਵੀ ਲੱਗ ਸਕਦੇ ਆ, ਖੁਸ਼ਹਾਲੀ ਵੀ ਆ ਸਕਦੀ ਹੈ। ਸਹੀ ਹੈ ਜੀ। ਸੋ ਦੋਸਤੋ, ਇਹ ਸਨ ਡਾਕਟਰ ਮਦਨ ਮੋਹਨ ਜੀ। ਬਾਕੀ ਦੋਸਤੋ, ਮੈਂ ਪਹਿਲਾਂ ਵੀ ਵੀਡੀਓ 'ਚ ਇਹ ਗੱਲਾਂ ਬਾਤਾਂ ਕੀਤੀਆਂ ਵੀ ਤੁਸੀਂ ਜਿਹੜਾ ਮਹਿੰਗਾ ਜੇ ਤੁਸੀਂ ਪਸ਼ੂ ਨਹੀਂ ਖਰੀਦ ਸਕਦੇ ਤਾਂ ਘੱਟੋ ਘੱਟ ਜਿਹੜਾ ਸੀਮਣ ਹੈ ਉਹ ਓਰੀਜਨਲ ਅਤੇ ਉਹਦੇ 'ਤੇ ਭਾਵੇਂ ਇਨਵੈਸਟਮੈਂਟ ਥੋੜ੍ਹੀ ਬਹੁਤ ਵੱਧ ਹੋ ਜੇ ਜ਼ਰੂਰ ਕਰ ਲਿਆ ਕਰੋ। ਸੋ ਦੋਸਤੋ, ਇਹ ਜਿਹੜੇ ਹਾਰ ਹੈ ਇਹਨਾਂ ਨਾਲ ਇਹ ਪਿੰਡ ਦੇ ਜਾਂ ਇਲਾਕੇ ਦੇ ਜਿਹੜੇ ਵੀਰ ਹੈ ਜਿਹੜੇ ਪਸ਼ੂ ਪਾਲਣ ਨਾਲ ਸ਼ੌਂਕ ਰੱਖਦੇ ਹੈ
उन्होंने इन्हों इस मझ के भी हार पाना है, बाई जी होर भी सन्मानित करना है, क्योंकि ये वड्डी गल है दोस्तों, ये ना बनता है, ये जी सा नौजवान पीढ़ी है वह पशु पालन ना जुड़ूगी दोस्तों, बेशक ये बहुत फर्क पैना है, क्योंकि वड्डिया चीज़ा होंगे दोस्तों। दोस्तों महंगे पशु जेड़े वो सामने तो उदू बाद जोड़ा उन्होंने केयर करनी ये शौक वाले वीर का ही काम है, शौक न ही ये दोस्तों संभव है, पशु खरीदया जा सकता पर उन्होंने संभालना जोड़ा वो शौक तो बिना उन्होंने सामभना औखा दोस्तों, ये संभाल दे ही स जोड़ा है अगे सामभया जा सकता, शौक होना बेहद जरूरी है। वड्डिया गल्लां दोस्तों ये कोशिश करो तुम भी आपके को जो सीमन वो चंगे वरतने शुरू कर दौ, जो पशु हीट च आ जाता है तो उदो काली ना दोस्तों करया करो, घट्टो घट दो महीने पहला सिलेक्ट कर लिया करो भी किहड़े झोटे जिन्हां दा सीमन तुसीं वरतना है। सो ये जिहड़े ये दोस्तों पशु पालन विभाग पंजाब वालों इन्हां दोनों वीरां नूं सन्मानित किया जा रहा है, जिन्हां ने पशु पालन दे विच दोस्तों एक नवां जिहड़ा हैगा निशान इस एरिए दे विच बनाया, आपदा अपना नाम बनाया, क्योंकि इन्ने महंगे पशु तैयार करके फिर बेचने अगे दोस्तों ये सौखा काम नहीं है, टाइम मंगते हैं ता ही इदियाँ जिहड़ियां ब्रीडा जिहड़ियां वो ये तैयार होंदियां। सो ये मेरे लिए भी दोस्तों खुशी की गल है भी मैं इदा दियाँ जिहड़ियां मझां जां इह जिहे मौके है जिहड़े दोस्तों उन्होंने मैं कवर कर रहा आपके चैनल के माध्यम नाल ते थोनों दोस्तों विखाउण की कोशिश है, कोशिश करो इन्हां चीज़ां नूं दोस्तों अगे शेयर करो, होर वीर भी इन्हां चीज़ां नूं देखण तो वोद जे नौजवान जोड़े बेरोजगार है ज निराश है वह भी इधर आन, बेशक दोस्तों दुध का रेट जोड़ा आप मानते हैं भी घट रहा पर दुध का रेट वधाया नहीं जा सकता, पर पशु चंगे सामभ के एक तो उस खर्चे पर पशु तो दुध ज़्यादा लिया जा सकता है, वो जी थोड़ा खर्चा घट के तो प्रोडक्शन वजूगी, तो दूजा दोस्तों जे पशु जोड़ा साडा कोई 40-50 हज़ार की असी झोटी या 60 हज़ार की तैयार करते हैं वो लखों बार की तैयार होने लग जाए, टाइम ब्रीड जिहड़ी है दोस्तों दूजी नालों घट लैंदी है तैयार छेती हुंदी है। सो ये जिन्हें भी दोस्तों मझ नूं जां बाई होरां नूं सन्मानित कर रहे हो इस एरिए दे वीर है, क्योंकि इन्हां नूं भी खुशी है भी इन्हां दे एरिए दे विच्चों इदां दी मझ जिहड़ी है दोस्तों तैयार होई है, अगे तैयार हो के दोस्तों विकी है, ये एक इलाके दा नां इहदे नाल बोलूगा, बेशक ये जिहड़ी पेमेंट आ बाई कोल रहनी है इहदे घरे रहनी है, पर ये जिहड़ा नां वह दोस्तों पूरे पंजाब छड्डो भी जिहड़ा जिहड़े वीर दूर दूर तक देख रहे उन्हां कोल भी ये जाना है। दोस्तों वीडियो दे विच जिहड़े बाई जी होरी इधरों फ्री हो जाते उदू बाद झोटी की स्पैशल वीडियो तुहानूं चैनल उत्ते दिखा देंगे, उहदे च इह सारी झोटी जिहड़ी दोस्तों इहदे कोशिश करांगे भी उस टाइम इहनूं प्रोपर थोनों दिखाउण दी भी इहदा कद किन्ना क्या किद्दां दे सिंग है, हुण तां दोस्तों क्योंकि इह खुशी दे मौके है तो उहदे च इहनूं सन्मानित किया जा रहा है। दोस्तों ये भी सन्मान चिन्ह जिहड़े हैगे है वो इसे इलाके इसे पिंड दे विचों बाई जी होरी गुरविंदर सिंह जी है तो सारे जिहड़े इलाके दे विचों दोस्तों ये वीर आए हुए हैं, सो कोशिश करते हैं इन्हां नाल भी एक मिनट आपां गलबात करके पुछदे हैं इन्हां नूं किद्दां दा महसूस हुंदा है। ਬਾਈ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਦੱਸੋ ਜੀ ਆਪਣਾ। ਗੁਰਵਿੰਦਰ ਸਿੰਘ। ਗੁਰਵਿੰਦਰ ਸਿੰਘ ਇਸੇ ਪਿੰਡ ਦੇ ਵਸਨੀਕ ਆ ਤੁਸੀਂ ਮੇਰੇ ਖਿਆਲ ਚ? ਕੱਖਾਂ ਵਾਲੇ ਤੋਂ ਜੀ। ਕੱਖਾਂ ਵਾਲੀ ਤੋਂ ਹੀ। ਠੀਕ ਹੈ, ਕਿੱਦਾਂ ਦਾ ਲੱਗ ਰਿਹਾ ਤੁਹਾਡੇ ਪਿੰਡ ਦੇ ਵਿੱਚੋਂ ਇੱਦੀ ਮਹਿੰਗੀ ਮੱਝ ਜਿਹੜੀ ਪੂਰੇ ਪੰਜਾਬ 'ਚ ਨਾਮ ਬਣਾ ਰਹੀ ਆਪਦਾ ਵੇਖ ਕੇ ਜਾ ਰਹੀ? ਲੋ ਜੀ ਮਾਹੌਲ ਬਹੁਤ ਵਧੀਆ ਹੈ, ਸਾਨੂੰ ਖੁਸ਼ੀ ਹੈ ਇਲਾਕੇ ਵਾਲਿਆਂ ਨੂੰ ਸਾਡੇ ਕੱਖਾਂ ਦਾ ਨਾਮ ਰੋਸ਼ਨ ਕੀਤਾ ਇਹਨਾਂ ਨੇ। ਬਿਲਕੁਲ ਜੀ। ਇਹ ਡਾਕਟਰ ਸਾਹਿਬ ਸਿੰਘ ਦੇ ਫਾਦਰ ਸਾਹਿਬ ਨੇ। ਠੀਕ ਹੈ। ਤੇ ਸਾਡੇ ਤੇ ਏਰੀਆ 'ਚ ਜੀ ਵੱਧ ਤੋਂ ਵੱਧ 80-90 ਹਜ਼ਾਰ ਅੰਦੇ ਬੜੀ ਮਹਿੰਗੀ ਮੱਝ ਆ। ਹੁਣ ਤੁਸੀਂ ਦੇਖ ਲਓ ਵੀ 7 ਲੱਖ ਦੀ ਸੇਲ ਹੋਈ ਆ। ਬਿਲਕੁਲ। ਸਾਰਿਆਂ ਦੇ ਸਾਹਮਣੇ ਆ ਜੀ। ਬਿਲਕੁਲ। ਅਫਸਰ ਸਾਹਿਬ ਬਹੁਤ ਆਏ ਹੋਏ ਆ ਸਾਡੇ ਇਲਾਕੇ ਦੇ, ਮੈਂਬਰ ਸਾਹਿਬ ਇੱਥੇ ਖੜੇ ਆ। ਠੀਕ ਹੈ। ਹੋਰ ਵੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਠੀਕ ਹੈ। ਤਾਂ ਹੀ ਸਨਮਾਨਿਤ ਕਰ ਰਹੇ ਹਾਂ ਜੀ। ਬਿਲਕੁਲ ਜੀ। ਸੋ ਦੋਸਤੋ ਇਹ ਵੱਡੀਆਂ ਗੱਲਾਂ, ਮੈਂ ਪਹਿਲਾਂ ਹੀ ਵੀਡੀਓ ਦੇ ਵਿੱਚ ਆਪਾਂ ਗੱਲਾਂ ਬਾਤਾਂ ਕੀਤੀਆਂ ਇਦਾਂ ਦੇ ਪਸ਼ੂ ਜਿਹੜੇ ਤਿਆਰ ਕਰਕੇ ਉਹ ਜਿਹੜੇ ਸਾਹਮਣੇ ਤੇ ਅੱਗੇ ਉਹਨਾਂ ਨੂੰ ਸੇਲ ਕਰਨਾ ਚੰਗਾ ਪੈਸਾ ਬਣਾਉਣਾ ਤੋ ਇਹਦੇ ਨਾਲ ਦੋਸਤੋ ਏਰੀਏ ਦਾ ਨਾਮ ਜਿਹੜਾ ਉਹ ਬਣਦਾ। ਇੱਕ ਬਾਈ ਜੀ ਹੋਰੀ ਹੋਰ ਵੀ ਆਏ ਆ। ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਆਪਣਾ ਨਾਮ ਦੱਸੋ ਜੀ। ਮੇਰਾ ਸਰਦੂਲ ਸਿੰਘ ਨਾਮ, ਪਿੰਡ ਮੰਗਿਆਣਾ ਜੀ। ਮੰਗਿਆਣਾ ਜਲੋ ਸਿੰਘ ਲੜਕਾ। ਸਾਨੂੰ ਬੜੀ ਖੁਸ਼ੀ ਗੱਲ ਆ ਵੀ ਅੱਜ ਸਾਡੇ ਚੰਗੀ ਮੱਝ ਵਿਕੇ ਆ ਏਰੀਏ ਦੇ ਵਿੱਚ, ਨੌਜਵਾਨ ਮੁੰਡਿਆਂ ਨੂੰ ਬੜਾ ਉਤਸ਼ਾਹ ਵਧੂ ਇਸ ਚੀਜ਼ ਦਾ। ਬਿਲਕੁਲ ਜੀ। ਤੇ ਬੱਚੇ ਇਸ ਦੇ ਨਾਲ ਜੁੜਨਗੇ। ਜੁੜਨਗੇ। ਬੜੀ ਖੁਸ਼ੀ ਦੀ ਗੱਲ ਹੈਗੀ ਤੇ ਬਸ ਇਹੀ ਬੇਨਤੀ ਲੋਕ ਵੀ ਸਿਮਣਾ ਦਾ ਚੰਗਾ ਲਵਾਓ ਤੇ ਯੂਨੀਵਰਸਿਟੀ 'ਚੋਂ ਲੈ ਕੇ ਆਓ, ਜਾਂ ਸਿਮਣਾ ਦੇ ਮੱਝਾਂ ਲਵਾਓ। ਬਿਲਕੁਲ। ਓਰੀਜਨਲ ਸਿਮਣ ਵਰਤੋਂ ਕੋਸ਼ਿਸ਼ ਕਰੋ ਨਾ। ਹਾਂ, ਵੀ ਇਕੱਠੇ ਪਿੱਛੇ ਨਾ ਭੱਜੋ, ਆਦੇ ਇਕੱਠੇ ਤਿਆਰ ਕਰੋ। ਹਾਂ, ਤੇ ਬਸ ਇਹੀ ਹੈ ਵੀ ਬੇਨਤੀ ਵੀ ਇਸ ਚੀਜ਼ ਨਾਲ ਉਤਸ਼ਾਹ ਵਧੇ ਨੌਜਵਾਨ। ਠੀਕ ਹੈ।
ਸੋ ਦੋਸਤੋ ਇਹ ਜਿਹੜਾ ਕੱਠ ਤੁਸੀਂ ਦੇਖ ਰਹੇ ਹਾਂ ਕੁਛ ਇਲਾਕੇ ਦੇ ਵਿੱਚੋਂ ਅਤੇ ਕੁਛ ਇਸ ਏਰੀਏ ਦੇ ਵਿੱਚੋਂ ਇਸ ਪਿੰਡ ਦੇ ਵਿੱਚੋਂ ਬਾਈ ਜੋਰੀ ਸਾਰੇ ਪਹੁੰਚੇ ਆ ਸੋ ਦੋਸਤੋ ਇਸੇ ਝੋਟੀ ਦੀ ਵੀਡੀਓ ਤੁਸੀਂ ਚੈਨਲ ਉੱਤੇ ਦੇਖੋਗੇ ਇੱਕ ਅੱਧੇ ਦਿਨ ਵਿੱਚ ਦੀ ਪ੍ਰੋਪਰ ਉਹਦੀ ਜਿਹੜਾ ਪ੍ਰੋਪਰ ਬਲੱਡ ਲਾਈਨ ਤੁਹਾਨੂੰ ਦਿਖਾਵਾਂਗੇ ਕਿਉਂਕਿ ਇਸ ਮੱਝ ਦੀ ਇਹ ਧੀ ਹੈ ਅਤੇ ਇਹਦੇ ਜਿਹੜੇ ਪਹਿਲੇ ਵੀ ਬੱਚੇ ਦੋਸਤੋ ਚੰਗੀ ਕੀਮਤ 'ਚ ਵਿਕੇ ਆ ਉਹ ਆਪਾਂ ਸਾਰੀ ਡਿਟੇਲ ਬਾਈ ਜੀ ਤੋਂ ਪੁੱਛਾਂਗੇ ਇਸ ਵੀਡੀਓ ਦੇ ਵਿੱਚ ਸਿਰਫ ਤੁਹਾਨੂੰ ਇਸ ਮੱਝ ਨੂੰ ਸਨਮਾਨਿਤ ਕਰਦੇ ਹਾਂ ਜਾਂ ਜਦੋਂ ਹੁਣ ਇਹ ਕਾਊਂਟਰ ਉੱਤੇ ਲੋਡ ਹੋਣੀ ਹੈ ਉਹਦੀ ਵੀਡੀਓ ਦੋਸਤੋ ਦਿਖਾਈ ਹੈ ਦੋਸਤੋ ਇਹ ਮੱਝ ਹੁਣ ਝੋਟੀ ਜਿਹੜੀ ਉਹ ਆਪਦੇ ਨਵੇਂ ਮਾਲਕ ਕੋਲ ਇਹਨੇ ਜਾਣਾ ਗੱਡੀ ਦੇ ਉੱਤੇ ਇਹਨੂੰ ਲੋਡ ਕਰਨਾ ਸੋ ਦੋਸਤੋ ਇਹਦੀ ਵੀਡੀਓ ਜਿਹੜੀ ਸਪੈਸ਼ਲ ਮੈਂ ਚੈਨਲ ਉੱਤੇ ਅਪਲੋਡ ਕਰੂੰਗਾ ਪ੍ਰੋਪਰ ਇਹਦੀ ਵੀਡੀਓ ਦੋਸਤੋ ਬਣਾਈ ਹੋਈ ਹੈ ਇਹਦੀ ਮਾਂ ਜਿਹੜੀ ਹੈ ਦੋਸਤੋ ਬਾਈ ਜੀ ਹੋਰਾਂ ਦੇ ਕੋਲ ਹੈ ਉਹਦਾ ਵੀ ਰਿਕਾਰਡ ਸਾਰਾ ਜਿਹੜਾ ਪਤਾ ਕਰਾਂਗੇ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ ਸਿਰਫ ਤੁਸੀਂ ਇਸ ਮੱਝ ਨੂੰ ਜਿਹੜਾ ਜਿੰਨੇ ਦੀ ਵਿਕੀ ਹੈ ਜਾਂ ਅੱਗੇ ਜਾ ਰਹੀ ਹੈ ਉਹਦੇ ਬਾਰੇ ਆਪਾਂ ਦੋਸਤੋ ਗੱਲਬਾਤ ਕਰ ਰਹੇ ਹਾਂ ਦੋਸਤੋ ਮਹਿੰਗੇ ਪਸ਼ੂ ਵੀ ਜਿਹੜੇ ਆ ਸੈਲੀਬ੍ਰਿਟੀ ਤੋਂ ਘੱਟ ਨਹੀਂ ਹੁੰਦੇ ਚੰਗੀ ਕੀਮਤ ਦੀ ਮੱਝ ਆ ਦੋਸਤੋ ਤਾਂ ਇਲਾਕੇ ਦੇ ਵਿੱਚ ਵੀ ਵੀਰਾਂ ਨੂੰ ਸ਼ੌਂਕ ਹੈ ਤਾਂ ਹੀ ਇਹਦੇ ਨਾਲ ਸੈਲਫੀਆਂ ਹੋ ਰਹੀਆਂ ਇਹ ਦੋਸਤੋ ਵੱਡੀਆਂ ਗੱਲਾਂ ਇਸ ਲਈ ਵੀ ਬਣ ਜਾਂਦੀਆਂ ਕਿਉਂਕਿ ਇਹ ਕੋਈ ਆਮ ਘਰਾਂ ਦੇ ਵਿੱਚੋਂ ਬਾਈ ਜੀ ਹੋਰਾਂ ਨੇ ਮੱਝ ਸਾਂਭ ਕੇ ਅੱਗੇ ਸੇਲ ਕੀਤੀ ਹੈ ਕੋਈ ਇਹ ਜਿਹੜੇ ਮਸ਼ਹੂਰ ਬਰੀਡਰਾਂ ਦੇ ਵਿੱਚੋਂ ਨਹੀਂ ਦੋਸਤੋ ਆਉਂਦੇ ਆਮ ਸਧਾਰਨ ਘਰਾਂ 'ਚੋਂ ਸੋ ਇਹਦੇ ਨਾਲ ਜ਼ਿਆਦਾ ਹੌਸਲਾ ਮਿਲੂਗਾ ਜਿਹੜੇ ਆਮ ਵੀਰ ਸੋਚਦੇ ਆ ਵੀ ਸ਼ਾਇਦ ਸਾਡੇ ਪਸ਼ੂਆਂ ਦੀ ਕੀਮਤ ਨਹੀਂ ਬਣਨੀ ਜੇ ਤੁਸੀਂ ਦੋਸਤੋ ਨਸਲਾਂ ਸਾਂਭੋਗੇ ਤਾਂ ਕੀਮਤ ਬਣੂਗੀ ਇਹਦੇ 'ਚ ਕੋਈ ਸ਼ੱਕ ਨਹੀਂਗਾ ਤੁਹਾਡੇ ਕੋਲ ਵੀ ਜਿਹੜੇ ਪਸ਼ੂ ਇੱਦਾਂ ਦੇ ਤਿਆਰ ਹੋਣਗੇ ਵਿਕਣਗੇ ਵੀ ਦੋਸਤੋ ਚੰਗੇ ਪਸ਼ੂ ਦੀ ਕੀਮਤ ਹਮੇਸ਼ਾ ਚੰਗੀ ਰਹਿੰਦੀ ਹੈ ਰੁੱਤ ਜਿਹੜੀ ਮਰਜ਼ੀ ਹੋਵੇ ਦੋਸਤੋ ਬਾਈ ਜਿਨ੍ਹਾਂ ਨੇ ਮੱਝ ਖਰੀਦੀ ਹੈ ਉਹਨਾਂ ਨੂੰ ਇਹਦਾ ਸੰਗਲ ਫੜਾਤਾ ਹੁਣ ਇਦੋਂ ਅੱਗੇ ਇਹਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਸਾਰੀ ਬਾਈ ਜੀ ਹੋਰਾਂ ਦੀ ਹੈ ਜਿਨ੍ਹਾਂ ਨੇ ਇਹਨੂੰ ਖਰੀਦਿਆ ਪਰਮਾਤਮਾ ਕਰੇ ਦੋਸਤੋ ਇਹਨਾਂ ਕੋਲ ਇਹ ਚੰਗੇ ਰਿਕਾਰਡ ਬਣਾਵੇ ਆਉਣ ਵਾਲੇ ਜਿਹੜੇ ਮੇਲੇ ਹੋਣਗੇ ਦੋਸਤੋ ਉਹਨਾਂ ਦੇ ਵਿੱਚ ਜਾਂ ਲਾਈਵ ਜਿਹੜੀਆਂ ਵੀਡੀਓ ਚੱਲਣਗੀਆਂ ਉਹਨਾਂ ਦੇ ਵਿੱਚ ਇਹਦਾ ਦੁੱਧ ਵੀ ਤੁਹਾਨੂੰ ਦਿਖਾਵਾਂਗੇ